انسانی زندگی سمون دی اگر کوئی گزارنا چاہے تو لازم ہے اللہ دیا نعمت دا ہر حال میں شکر ادا کرے. حضرت علی المرتضیٰ شیر خدا رضی اللہ تعالیٰ عنہ فرمائے بندے نو دین دے معاملے وچ اپنے تو اچھے بندے نو ویکھنا چاہیدا ہے. ادھا علم و عمل میرے نالوں زیادہ ہے اللہ مینوں بھی ایسا ہی علم نافع اور اعمال صالحہ دی توفیق عطا کرے. دنیاوی معاملات بندے نو اپنے تو تلے بیٹھنا چاہیدا ہے تاکہ وہ اللہ دی نعمت دا شکر ادا کر سکے اور مزید اودیاں جھولیاں اللہ رحمت نال قبول کر دے. شکر اللہ نو بڑا پسند ہے اور ناشکری اللہ نو پسند نہیں بلکہ یہ پہلی نعمتیں بھی ضائع ہو رہی ہیں. شاکرین وچ اللہ نے بہت بڑا رتبہ عطا کیتا ہے محمد رسول اللہ صلی اللہ علیہ وسلم. لیکن اللہ نے مثال وچ ذکر کیتا ہے باپ بیٹا عظیم ہیں لیکن انہاں دی شان دا مزید انعامات دا اللہ سبب بیان کیتا ہے تے شکر کیتا ہے اور دونوں رل کے اپنے اللہ دا شکر ادا کر دیں. اللہ کو یہ چیز بڑی پسند ہے کہ نعمت بہر حال اور نعمت ہی اللہ دی طرف ہو اگر اس کی قدر کی دی جائے تو اللہ مزید برکت ادا کرتا ہے. اللہ نے خود دسیا لئن شکرتم لازیدنکم اگر تسی میری نعمت دا شکر ادا کر سو تو میں اللہ بغیر منگے دے ہور کرو نعمت ادا کرتا جاواں گا. اللہ اکبر. حضرت داؤد علیہ السلام کو اللہ نے بڑا عزت دا تاج پوایا انعام اللہ کے انہیں بیٹے عطا کیتے کتنے بیٹیاں وچوں اللہ نے علمی وارث بنایا ہے تے حضرت سلیمان علیہ السلام کو بنایا. انہاں نوں اللہ نے نبوت دتی انہاں دا نائب بنایا لیکن دونوں پاؤں بیٹا مل کے اپنے اللہ نال گلاں کرن دے اللہ کو اتنا پسند آیا ہے اللہ قرآن بنا کے مصطفیٰ دے سینے تے نازل فرمایا. اللہ نے دسیا وَلَقَدْ آتَيْنَا دَاوُودَ وَسُلَيْمَانَ علم شریعتا کتنی
ਕੀ ਨਿਮਤ ਹੈ ਜਿਸ ਦੀ ਕਦਾ ਵੀ ਸਵਾਲ ਨਹੀਂ ਆਉਂਦਾ। ਦੁਨੀਆ ਦਾ ਖਜ਼ਾਨਾ ਉਸ ਦੀ ਬੰਦੇ ਨੂੰ ਹਿਫਾਜ਼ਤ ਕਰਨੀ ਪਾਉਂਦੀ ਹੈ। ਦੀਨ ਦਾ ਐਸਾ ਹੈ ਜਿਹੜਾ ਬੰਦੇ ਦੀ ਹਰ ਕਦਮ ਤੇ ਹਿਫਾਜ਼ਤ ਕਰਦਾ ਰਹਿ ਜਾਂਦਾ ਹੈ। ਅੱਲਾ ਦੇ ਨਬੀ ਹਜ਼ਰਤ ਦਾਊਦ ਅਲੈਹਿਸਲਾਮ ਤੇ ਹਜ਼ਰਤ ਸੁਲੇਮਾਨ ਅਲੈਹਿਸਲਾਮ ਦੇ ਉੱਤੇ ਬਹੁਤ ਸਾਰੀਆਂ ਅੱਲਾ ਦੀਆਂ ਕਰਮਨਾਵੀਆਂ, ਉਹਨਾਂ ਵਿੱਚੋਂ ਇੱਕ ਇਹ ਵੀ ਅੱਲਾ ਦੀ ਮਿਹਰਬਾਨੀਆਂ ਹੀ ਤੋਂ ਹਜ਼ਰਤ ਦਾਊਦ ਅਲੈਹਿਸਲਾਮ ਨੂੰ ਅੱਲਾ ਨੇ ਇਤਨੀ ਮੁਸ਼ਕਿਲ ਹਾਮੀ ਅਤਾ ਕੀਤੀ ਗਈ। ਸੋਹਣੀ ਆਵਾਜ਼ ਦਾਊਦ ਅਲੈਹਿ ਸਲਾਮ ਦੀ ਆਈ ਕਿ ਜਦੋਂ ਉਹ ਜ਼ਬੂਰ ਨੂੰ ਪੜ੍ਹਦੇ ਹਨ ਤਾਂ ਪਰਿੰਦੇ ਵੀ ਨਾਲ ਨਾਲ ਤਸਬੀਹਾਂ ਕਰਦੇ ਹਨ, ਹੱਤਾ ਕਿ ਪੱਥਰ ਵੀ ਬੇਜਾਨ ਉਹ ਵੀ ਅੱਲਾ ਦੇ ਤਾਰੀਫਾਂ ਦਾ ਵਿਰਦ ਵਿੱਚ ਮਸਰੂਫ ਹੋ ਜਾਂਦੇ ਹਨ। ਅੱਲਾ ਦੇ ਨਬੀ ਹਜ਼ਰਤ ਦਾਊਦ ਅਲੈਹਿ ਸਲਾਮ ਤੇ ਅੱਲਾ ਦੀਆਂ ਹੋਰ ਵੀ ਬਹੁਤ ਸਾਰੀਆਂ ਮਿਹਰਬਾਨੀਆਂ ਹੋਈਆਂ ਹਨ। ਉਹਨਾਂ ਵਿੱਚੋਂ ਇੱਕ ਇਹ ਵੀ ਹੈ ਕਿ ਹਜ਼ਰਤ ਦਾਊਦ ਅਲੈਹਿ ਸਲਾਮ ਦੇ ਬਾਰੇ ਅੱਲਾ ਫਰਮਾਉਂਦਾ ਹੈ ਸੁਲੇਮਾਨ ਅਲੈਹਿਸਲਾਮ ਨੂੰ ਦਾਊਦ ਪੈਗੰਬਰ
پیغمبر کا وارث بنایا ہے، اس وراثت کیڑی شے مراد ہے؟ کیا پیسہ مراد ہے؟ نہیں نہیں، اگر پیسہ مراد ہوا تو مت امید انی بیٹے نبی دے وارث بنانا کیوں؟ شریعت آدھی ہے ایک باپ کا بیٹا چاہے عالم ہے، دوسرا ڈاکٹر ہے، تیسرا پروفیسر ہے، چوتھا مزدور ہے، شریعت آدھی ہے برابر وراثت ملنی ہے، مال برابر ملنا ہے، ایک نہیں جو ہے ڈاکٹر ہے دیش نو زیادہ ملنا ہے، اللہ کا سیدے پیر کے نبی آدھی وراثت مال نہیں ہوگا، نبی آدھی وراثت دل میں توحید ہوگی، نبی جڑی میں میرا صدقہ ہوں گا وہ دل میں ہوں گے، مال تے صدقہ خیرات کر دیتا جانا ہے۔ ایک دن حضرت ابو ہریرہ رضی اللہ تعالیٰ عنہ مدینہ شریف دیا گلیاں نعرہ کرے دے مدے چلو مسجد نبی بچے، کچھ ایک سونے نبی دی وراثت تقسیم پیاندی ہے، جاؤ اس وراثت وچ خوشی اپنا اپنا حصہ بن کے لے لو۔ جدو آن والے مسجد نبی وچ آئن اگے پہ کے ایک صحابی اللہ دے قرآن دے نبی دے فرمان وچ بیان بیٹھا کرے گا، تشریف لے جاؤ۔ ابو ہریرہ نے دسیا کی گل سمجھانی آئی کہ آمنا دلال نے دسیا اسی جڑے نبی ہوتے ہیں جڑا مال ہوتا ہے وہ صدقہ کر دیتا جاتا ہے، تو جڑا علم ہوتا ہے وہ اگے وراثت چلتی رہ جاتی ہے۔ اس وجہ تو سیدہ فاطمہ الزہرا رضی اللہ تعالی عنہا نے ایک بڑی سوال کیتا ہے خلیفۃ المسلمین کو، صدیق آخر میں محمد رسول اللہ دی بیٹیاں ابا میں صدق کے یا فلاں فلاں جڑا مال ہے مینو حصہ ملنا چاہیے؟ ابو بکر صدیق نے اگو فرمایا بیوی او نبی دے دل دا ٹکڑا او حسنین کریمین دیاں بیجان دیوے بابا جی دا ہی فرمان آئی کہ اسی نبیاں دا مال وراثت نہیں آتی وہ صدقہ کر دیتا جاتا ہے، جڑی وراثت ہے وہ قیامت تک مصطفیٰ دی جاری وہ ساری رہندی ہے۔ اللہ دے نبی نے تائیوں فرمایا العلماء ورثۃ الانبیاء، زندگی دے اٹھ دے رنگ بیان کر وچ
سونے نبی فرمایا اے بی بی عائشہ صدیقہ رضی اللہ تعالی عنہا انہاں نو صدقہ کر دیتا جائے انہاں اٹھ درہماں نو وی اللہ دے راہ وچ دے دیتا جائے میں اس حال وچ اللہ نال نہیں ملنا چاہندا جو میرے گھر وچ مال ہوئے میرے گھر وچ مال ہوئے انہاں نو صدقہ کر دیتا جائے خدمت مصطفیٰ وچ لگی ہوئی ہے تھوڑی دیر تو بعد اللہ دے نبی نے مڑ سوال کیتا ہے بی بی او درم صدقہ کی دیتے کی کوئی نہ یا رسول اللہ میں تھوڑی خدمت چ لگی رہی ہاں میں سونے کر دیا اکی جلدی کر بی بی اللہ دے راہ وچ وڑ دے مڑ جڑی آخری راہ دے لمحات گزرے لمبا قیام آئی میں نے ذہن چاہ
ਦਿਵਸ਼ ਸਿੱਧੀ ਕਦੇ ਦੇਣ ਚਾਹੇ ਅੱਜ ਰਾਤ ਰਘੂ ਜੀ ਗੁਰਦਾਸੀ ਅੱਗੋ ਸਜਦਾ ਇਤਨਾ ਕਮੀ ਲਈ ਜੋ ਮੈਂ ਹੈਰਾਨ ਹੋ ਗਈ ਤੋ ਲੱਗਦਾ ਹੈ ਇਹ ਰਾਤ ਦਾ ਬਾਕੀ ਹਿੱਸਾ ਤੇ ਸਜਦੇ ਵਿੱਚ ਗੁਰਦਾਸੀ ਇੰਨੇ ਅੱਲਾ ਦਾ ਪੈਗੰਬਰ ਕਿਆ ਮੁੱਲੇ ਕਰਿੰਦਾ ਤੇ ਸਜਦੇ ਵਿੱਚ ਸਰ ਮੁਬਾਰਕ ਰੱਖ ਕੇ ਆਪਣੇ ਅੱਲਾ ਦੇ ਕੋਲੋਂ ਡਰ ਗਏ ਸੋਹਣਾ ਪੈਗੰਬਰ ਦੀ ਪੈਦਾ ਤੋਹਫਾ ਹੋਇਆ ਅੱਲਾ ਦੇ ਸੋਹਣੇ ਪੈਗੰਬਰ ਦੇ ਪੈਰਾਂ ਮੁਬਾਰਕਾਂ ਦੇ ਸੋਹਣੇ ਛਾ ਜਾਂਦੀ ਹੈ ਤੇ ਭਲੇ ਬੀਬੀ ਐਸ਼ਾ ਸਿਦੀਕਾ ਨੇ ਸਵਾਲ ਕੀਤਾ ਯਾ ਰਸੂਲ ਇੰਨੀਆਂ ਲੰਬੀਆਂ ਰਾਤਾਂ ਦਾ ਪੜ੍ਹਨ ਦਾ ਕੀ ਮਤਲਬ ਹੈ ਇੰਨੇ ਲੰਬੇ ਸਜਦੇ ਕਰਨ ਦਾ ਕੀ ਮਤਲਬ ਹੈ ਜਦਕਿ ਅੱਲਾ ਨੇ ਜਨਾਬ ਦੇ ਬਾਰੇ ਦਾ ਫਰਮਾਨ ਅੱਲਾ ਨੇ ਹਾਲਾਂਕਿ ਪਹਿਲੇ ਹੀ ਸਭ ਕੁਛ ਨਹੀਂ ਮਤਾ ਉਸਨੇ ਆਪਣੀਆਂ ਰਹਿਮਤਾਂ ਤੇ ਬਖਸ਼ਿਸ਼ ਦਾ ਐਲਾਨ ਐਡਵਾਂਸ ਹੀ ਕਰ ਦਿੱਤਾ ਜਵਾਬ ਦੇ ਤੈਨੂੰ ਪਤਾ ਹੈ ਕੋਈ ਨਾ ਅੱਲਾ ਨੇ ਮੇਰੇ ਸੀਨੇ ਤੇ ਕੁਰਾਨ ਨਾਜ਼ਿਲ ਕਰਕੇ ਮੈਨੂੰ ਨਬੀਆਂ ਦਾ ਇਮਾਮ ਬਣਾਇਆ ਯਤੀਮ ਨੂੰ ਅਰਸ਼ੀਆਂ ਤੇ ਫਰਸ਼ੀਆਂ ਦਾ ਸਰਦਾਰ ਬਣਾਇਆ ਮੈਨੂੰ ਸ਼ਾਦੀਏ ਕੌਸਰ ਬਣਾਇਆ ਮੈਨੂੰ ਸ਼ਾਫੀਏ ਮਾਸ਼ਰ ਬਣਾਇਆ ਮੈਨੂੰ ਹਾਦੀਏ ਉਮਤ ਬਣਾਇਆ ਮੈਨੂੰ ਫਖਰ ਰਸੂਲ ਬਣਾਇਆ ਮੈਨੂੰ ਇਨਸਾਨੀਏ ਦਾ ਸਿਹਰਾ ਬਣਾਇਆ ਮੈਨੂੰ ਹਜ਼ਰਤ ਆਦਮ ਦੀ ਔਲਾਦ ਵਿੱਚ ਮੇਰਾ ਅੱਲਾ ਤੇ ਅਨੋਖਾ ਤੇ ਮਿਸਾਲੋ ਦਾ ਕਮਾਲ ਬਣਾਇਆ ਅੱਲਾ ਨੇ ਹਸੀਨਾ ਵਿੱਚੋਂ ਅਸਰ ਬਣਾਇਆ ਜਮੀਲਾ ਚੋਂ ਅਜਮਲ ਬਣਾਇਆ ਮੁਕੰਮਲ ਤੇ ਕਾਮਿਲ ਬਣਾਇਆ ਦਾਈ ਦੇ ਅੱਲਾ ਬਣਾਇਆ ਸਿਹਾਜਮ ਮਮੀਰ ਬਣਾਇਆ ਅੱਲਾ ਨੇ ਮੈਨੂੰ ਸ਼ਾਹਿਦ ਮੁਬਸ਼ਰ ਬਣਾਇਆ ਅੱਲਾ ਨੇ ਮੈਨੂੰ ਮੁਜ਼ੰਮਲ ਮੁਬਸ਼ਰ ਬਣਾਇਆ ਅੱਲਾ ਨੇ ਮੈਨੂੰ ਤੋਹਾ ਤੇ ਯਾਸੀਨ ਦਾ ਕਮਲਾ ਅਦਾ ਫਰਮਾਇਆ ਅੱਲਾ ਨੇ ਮੇਰੇ ਤੇ ਕਰਮ ਨਵਾਜ਼ੀਆਂ ਦੀ ਅਖੀਰ ਕਰ ਦਿੱਤੀ ਅੱਲਾ ਨੇ ਮੇਰੇ ਬੋਲਣ ਤੇ ਵੀ ਕੁਰਾਨ ਚ ਬਣਾਇਆ ਅੱਲਾ ਨੇ ਮੇਰੇ ਮੰਗਣ ਤੇ ਵੀ ਕੁਰਾਨ ਚ ਬਣਾਇਆ ਅੱਲਾ ਨੇ ਮੇਰੇ ਵੰਡਣ ਤੇ ਵੀ ਕੁਰਾਨ ਚ ਬਣਾਇਆ ਅੱਲਾ ਨੇ ਮੇਰੇ ਮੱਕੇ ਚੱਲਣ ਦਾ ਵੀ ਕੁਰਾਨ ਚ ਬਣਾਇਆ ਅੱਲਾ ਨੇ ਮੇਰੇ ਬਾਗ ਚ ਜਾਣ ਦਾ ਵੀ ਕੁਰਾਨ ਚ ਬਣਾਇਆ ਅੱਲਾ ਨੇ ਮੈਨੂੰ ਸਹਾਬਾ ਦੀ ਮਹਿਫਿਲ ਵਿੱਚ ਬੈਠਿਆਂ ਹੋਏ ਕੇ ਵੀ ਕੁਰਾਨ ਚ ਬਣਾਇਆ ਅੱਲਾ ਨੇ ਮੈਨੂੰ ਅਰਸ਼ਾਂ ਤੇ ਬੁਲਾ ਤੇ ਉਹ ਸਾਰੀ ਦਾਸਤਾਨ ਵੀ ਕੁਰਾਨ ਚ ਬਣਾਇਆ ਉਹਦੀਆਂ ਮਿਹਰਬਾਨੀਆਂ ਨਾਲ ਉਹਦੀਆਂ ਕਰਮ ਨਵਾਜ਼ੀਆਂ ਬੀਬੀ ਜਿੱਥੇ ਇਤਨੀਆਂ ਮਿਹਰਬਾਨੀਆਂ ਦਾ ਰਹਿਮਤ ਆਵਾਂ ਜੁਮਲਾ ਸੁਣ ਕੇ ਆਂ ਖਾਲ ਤੇ ਅਮਲ ਦੀ ਗੱਲਾਂ ਕਰਨ ਤੈਨੂੰ ਸਾਰਿਆਂ ਨੂੰ ਤੌਫੀਕ ਅਤਾ ਕਰੇ ਹਾਜੀ ਅੰਦਰ ਸਾਹਿਬ ਜੁਮਲਾ ਸੁਣਿਆ ਹੈ ਆਕਾ ਨੇ ਅਬੋ ਕੇ ਫਰਮਾਇਆ ਹੈ ਅੱਲਾ ਦੇ ਸੋਹਣੇ ਨਬੀ ਫਰਮਾਇਦਨ ਸੱਲੱਲਾਹੁ ਅਲੈਹਿ ਵਸੱਲਮ ਨੇ ਆਫਲਾ ਅੱਲਾ ਦੇ ਸੋਹਣੇ ਨਬੀ ਨੇ ਕਿੰਨੇ ਥੋੜਾ ਜਿਹਾ ਜੁਮਲਾ ਬੋਲਿਆ ਪਰ ਬਾਦਸ਼ਾਹ ਸ਼ਹਿਰ ਸਮੁੰਦਰ ਨੂੰ ਕੋਜ਼ੇ ਵਿੱਚ ਬੰਦ ਕਰ ਦਿੱਤਾ ਹੈ ਰੱਬੇ ਮੁਹੰਮਦ ਦੀ ਕਸਮ ਹੈ ਅਗਰ ਇਹ ਜੁਮਲਾ ਬੰਦਾ ਪਕਾ ਲਵੇ ਤਾਂ ਕਿਤਾ ਇਮਾਰ ਨਹੀਂ ਖਾਂਦਾ ਅੱਲਾ ਦੇ ਸੋਹਣੇ ਨਬੀ ਫਰਮਾਇਆ ਅਫਲਾ ਅਕੂਨਾ ਅਬਦਨ ਸ਼ਕੂਰਾ ਸ਼ੁਕਰ ਗੁਜ਼ਾਰ ਬੰਦਾ ਨਾ ਬਣ ਜਾਵਾਂ
ਲੋਕਿਓ ਪਰੇਸ਼ਾਨੀਆਂ ਘੇਰਦੀਆਂ ਅਸੀਂ ਅੱਲਾ ਦੀਆਂ ਨਿਮਤਾਂ ਨੂੰ ਕਦੀ ਗਿਣਿਆ ਹੀ ਨਹੀਂ, ਕਦੀ ਉਹਨਾਂ ਦਾ ਸ਼ੁਕਰ ਅਦਾ ਕੀਤਾ ਨਹੀਂ। ਬਸ ਘੜੇ ਜਿਵੇਂ ਦਾ ਚੱਕਰ ਲੈ ਦੇ ਕੇ ਬਹਿ ਗਿਆ, ਉਹ ਵੀ ਕਰਨਾ ਹੈ ਤੇ ਇਹ ਵੀ ਕਰਨਾ ਹੈ, ਉਹ ਵੀ ਸ਼ਹਿਰ ਆਉਂਦੀ ਪਈ ਹੈ ਤੇ ਇਹ ਵੀ ਰਾਂਦੀ ਪਈ ਹੈ। ਰੱਬ ਮੁਹੰਮਦ ਦੀ ਕਸਮ ਆ, ਅੱਜ ਤੂੰ ਅਜ਼ਮ ਕਰ ਲੈ, ਪਿਛਲੇ ਸਾਰੇ ਦਾਸਤਾਨ ਨੂੰ ਸਾਹਮਣੇ ਰੱਖ ਕੇ ਆਪਣੇ ਅੱਲਾ ਦਾ ਸ਼ੁਕਰ ਗੁਜ਼ਾਰ ਬਣਵਾ ਲੈ। ਇਸੇ ਵਜ੍ਹਾ ਤੋਂ ਸਿਆਣੇ ਬੰਦੇ ਬਦਬੁੱਲਾ ਮੈਨੂੰ ਬੜਾ ਪਸੰਦ ਹੈ। ਅੱਲਾ ਤੈਨੂੰ ਕਿਤਨਾ ਵੀ ਗਰੂਜ ਦੇਵੇ, ਰੱਬੇ ਸੁਰ ਜਲਾਲ ਨੂੰ ਭੁੱਲੀ ਆਪਣੀ ਅਸਲੀਅਤ ਵਾਲੀ ਪਿਛਲੀ ਦਾਸਤਾਨ ਨੂੰ ਭੁੱਲੀ। ਜਦੋਂ ਬੰਦਾ ਆਪਣੇ ਪਿਛਲੇ ਬੂਹੇ ਨੂੰ ਭੁੱਲ ਬੈਠਾ ਹੈ, ਮੁੜ ਠੱਪੇ ਲੱਗਦੇ ਨੂੰ ਮੁੜ ਬੰਦਾ ਕਾਮ ਹੋ ਜਾਂਦਾ ਹੈ। ਤੇ ਜਦੋਂ ਬੰਦਾ ਪਿਛਲੇ ਫਕੀਰੀ ਦੇ ਅਯਾਮ ਨੂੰ ਸਾਹਮਣੇ ਰੱਖ ਕੇ ਆਪਣੇ ਅੱਲਾ ਦੇ ਅੱਗੋਂ ਝੁਕਦਾ ਲਗਾ ਜਾਂਦਾ ਹੈ, ਅੱਲਾ ਉਹਦੀ ਸੋਚ ਤੋਂ ਵੀ ਜ਼ਿਆਦਾ ਇੱਜ਼ਤਾਂ ਅਦਾ ਕਰਨਾ। ਸੁਭਾਨ ਅੱਲਾ। ਅੱਛਾ ਜੀ, ਅੱਲਾ ਦੇ ਨਬੀ ਹਜ਼ਰਤ ਦਾਊਦ ਅਲੈਹਿਸਸਲਾਮ ਰਸਤੇ ਵਿੱਚ ਇੱਕ ਦਿਨ ਜਦ ਸੁਭਾਨ ਅੱਲਾ ਅੱਲਾਹ ਅਕਬਰ ਹਜ਼ਰਤ ਦਾਊਦ ਅਲੈਹਿਸਸਲਾਮ ਇੱਕ ਦਿਨ ਬੈਠੇ ਹੋਏ ਮਹਿਫਿਲ ਲੱਗੀ ਹੋਈ, ਦੋ ਔਰਤਾਂ ਆ ਗਈਆਂ ਹਜ਼ਰਤ ਦੀ ਅਦਾਲਤ ਵਿੱਚ। ਇੱਕ ਆਦੀ ਹੈ ਇੱਕ ਬੇਟਾ ਮੇਰਾ ਹੈ, ਦੂਸਰੀ ਆਦੀ ਹੈ ਇਹ ਪੁੱਤਰ ਮੇਰਾ ਹੈ। ਹਾਲਾਂਕਿ ਦੋਵਾਂ ਨੂੰ ਅੱਲਾ ਬੈਠੇ ਦਿੱਤੇ ਹੋਇਆ ਸਫ਼ਰ ਕਰਦੀਆਂ ਪਈਆਂ, ਰਸਤੇ ਵਿੱਚ ਭੇੜੀਏ ਨੇ ਹਮਲਾ ਕੀਤਾ ਹੈ ਤਾਂ ਜਿਹੜੀ ਵਡੇਰੀ ਔਰਤ ਆਈ ਉਮਰ ਦੇ ਹਵਾਲੇ ਨਾਲ ਉਹਦੇ ਬੱਚੇ ਨੂੰ ਭੇੜੀਆ ਖਾ ਗਿਆ ਹੈ। ਉਸਨੇ ਦੂਜੀ ਜਿਹੜੀ ਨਾਲ ਚੱਲਣ ਵਾਲੀ ਉਮਰ ਚ ਛੋਟੀ ਔਰਤ ਆਈ ਉਹਦਾ ਬੱਚਾ ਖੋ ਤੇ ਕਬਜ਼ਾ ਕਰ ਲਿਆ ਹੈ। ਹੁਣ ਦੋਨੋਂ ਦਾਵਾ ਕਰਦੀਆਂ, ਇੱਕ ਆਦੀ ਹੈ ਮੇਰਾ ਪੁੱਤਰ ਹੈ, ਦੂਜੀ ਆਦੀ ਹੈ ਮੇਰਾ ਬੇਟਾ ਹੈ। ਹੁਣ ਬੱਚੇ ਦਾ ਬੋਲਣਾ ਕੋਈ ਨਾ ਮਾਸੂਮ ਦੁਆਈ। ਇੱਥੇ ਚਲਦੀਆਂ ਚਲਦੀਆਂ ਹਜ਼ਰਤ ਦਾਊਦ ਅਲੈਹਿਸਸਲਾਮ ਦੀ ਮਹਿਫਿਲ ਵਿੱਚ ਆਈਆਂ, ਦੋਵਾਂ ਆਪਣੀ ਗੱਲ ਸੁਣਾਈ। ਜਿਹੜੀ ਵਡੇਰੀ ਉਮਰ ਵਾਲੀ ਆਈ ਉਸ ਸਮਾਨ ਚ ਜ਼ਰਾ ਤੇਲ ਆਈ, ਉਸ ਚੰਗੀ ਗੱਲਾਂ ਬਣਾ ਬੁਣਾ ਤੇ ਹਜ਼ਰਤ ਅੱਗੋਂ ਰੱਖੀਆਂ। ਉਹ ਦੂਜੀ ਵਿਚਾਰੀ ਗੱਲਾਂ ਤਾਂ ਕਰਦੀ ਰਹੀ ਪਰ ਆਪਣੀ ਗੱਲ ਦਾਵਾ ਆਪਣਾ ਸਹੀ ਪੇਸ਼ ਨਾ ਕਰ ਸਕੀ। ਅੱਲਾ ਦੇ ਨਬੀ ਨੇ ਵੱਡੀ ਔਰਤ ਨੂੰ ਹੱਕ ਤੇ ਸਮਝਦੇ ਹੋਇਆ ਬੱਚਾ ਉਹਦੇ ਹਵਾਲੇ ਕਰ ਦਿੱਤਾ ਹੈ। ਇੰਨੀ ਬਹਿਰ ਨਿਕਲੀ ਹੈ ਤਗੜੀ ਛੋਟੀ ਉਮਰ ਵਾਲੀ ਔਰਤ ਆਈ, ਉਹ ਰੋਂਦੀ ਪਈ ਹੈ ਤੂੰ ਮੇਰੇ ਨਾਲ ਜ਼ਿਆਦੀ ਕੀਤੀ ਹੈ, ਬੇਟਾ ਤਾਂ ਮੇਰਾ ਹੈ। ਸਾਹਮਣੇ ਵੇਖਿਆ ਹੈ ਤਾਂ ਸੁਲੇਮਾਨ ਅਲੈਹਿਸਸਲਾਮ ਤਸ਼ਰੀਫ ਲਈਆਂ ਦੇ। ਅੱਲਾ ਦੇ ਨਬੀ ਹਜ਼ਰਤ ਸੁਲੇਮਾਨ ਅਲੈਹਿਸਸਲਾਮ ਨੇ ਜਦੋਂ ਵੇਖੇ ਤਾਂ ਬੀਬੀਆਂ ਰੋਂਦੀਆਂ ਦੀਆਂ ਆ ਕੇ ਖੈਰ ਹੋਏ। ਉਸ ਔਰਤ ਨੇ ਆਪਣੀ ਸਾਰੀ ਦਾਸਤਾਨ ਸੁਣਾਈ ਹੈ ਜੋ ਕਿ ਇਹ ਮਸਲਾ ਬਣਿਆ ਹੈ। ਅੱਲਾ ਫਰਮਾਇਦਾ ਸਫਾ ਹਮਨਾ ਸੁਲੇਮਾਨ ਵਕੁਲਨ ਆਤੈਨਾ ਹੁਕਮਾ ਬਿਲਕੁਲ ਠੀਕ ਹੈ,
حضرت نے فرمایا اچھا تے چھوٹی اوڑا کا دیئے نہیں نہیں سلیمان اے فیصلہ نہ کری چلو میرے جھولی دے چنگی پیانتا ویدی طرح صاحب کر تب میرے اللہ دے نبی دا بودر صدا نوی سمجھا نہیں جو ہیرا پھیری کی تھی کھل بھی آئی اوہ بچہ چاہتے چھوٹی دے حوالے کر دیتا جانتا ہے اللہ فرمایا فا ہمنا قرآن اللہ ہور مثال بھی دتی گئی آیا مسئلہ دو بکریاں دا ایک دی کھیتی آئی تے دو جنیاں بکریاں فصل لہاندی پئی آئی فصل کھا کے چلیاں گئیاں حضرت داؤد علیہ السلام نے فیصلہ انج فرمایا کہ بکریاں لا جڑا ہے پیا او ہن بکریاں کھیتی والے نوں دے دیوے او نقصان جو کر دتا اودیاں بکریاں نے او بکریاں لا رومن دے گیا حضرت میرا ہور گزارا نہیں کوئی نہیں سلیمان علیہ السلام فرمایا ابا جی ایک گل میرے ذہن چ اللہ فصل کاش کرے گا رہ جائے جو فصل لے لہان لگ پوے او فصل آلے رو واپس کر دیتی جائے تے بکریاں اصل مالک رو واپس کر اللہ فرمائے میرے کو منگیا کر دین دی سمجھ منگی کر فہم و بصیرت منگی کر میرے کو منگیا کر عدل منگیا کر میرے کو منگی کر صحت منگی کر میرے کو منگیا کر تے انصاف منگیا کر میرے کو منگیا کر تے آکھیا کر اللہ مینوں صراط مستقیم تے چلا تے رکھی مینوں شیطان دے حملے کو بچا کے رکھی سارے کمالات کا راز ایکو سمجھ آتا ہے کہ دونوں باپ بیٹا مل مل کے آتے بیٹھے الحمدللہ الذی فضل جتنا جھکدا من اتنا بلند ہوندا
जितना झुकता मन उतनी अल्लाह को लगती दर्शिया मेरा मुस्तफा जदों फातह पक्का बन के आया अल्लाह का सोहना नबी दी उछड़ी मुबारक दे नाल अपना चेहरा मुबारक टच कीता है ਕਿੰਨੇ ਰੋਂਦਾ ਲਗਾਉਂਦਾ ਤੇ ਆਸ਼ੂ ਬਹਿਦਾ ਬਹਿਦਾ ਆਉਂਦਾ ਤੇ ਪੜਦਾ ਲਗਾਉਂਦਾ ਰੱਬ ਅਦਖਲਨੀ ਮੁਦਖਲ ਸਦਕਿਓਂ ਵਅਖਰਜਨੀ ਮੁਫਰਦ ਸਦਕਿਓਂ ਵਜਾਲੀ ਮਿਲਤੁਨ ਕਾ ਸੁਲਤਾਨ ਨਸੀ ਅੱਲਾਹ ਦੇ ਪਾਕ ਪੈਗੰਬਰ ਹਜ਼ਰਤ ਸੁਲੇਮਾਨ ਅਲੈਹਿਸਸਲਾਮ ਨੇ ਕਦੇ ਨਿਰਾਦਾ ਫਰਮਾਇਆ
अज पैदल चलना चाहिए है